सोना लिबास है जी। सुई है कि सोना ली है? सुई जे कल दी वैड़ी। कल दी सुई है वैड़ी दे गुल्ले देखो काले लादे फसल ने कह लाए माशाल्लाह। राज भाई एक चीज वैड़ी सर मैं दसा के बच्चियां तो सारे ही लोग लाके आंदे ने। बच्छी मेरी ये धुंदी लगन वाली है वेख दे दंद कट दी भी ठीक है चलो ए वेखो धुंदी लगन बच्ची मेरी खीरी है माशाल्लाह जी। सुई है कि सुन वाली? चार पांच दिन दी सुई है भाई। इथे खिलारो लिबास वेख लो काले माशाल्लाह जी पूरी खूबसूरत चीज है बच्ची नंबर 3 जी भाई टोरो 400 का यार। ए लो जी दोस्तों चेक करो जी लिबास चेक करो शराफत बच्ची दे अंडे माशाल्लाह नहीं है शरीफ बच्चियां मैं अंडे वेख किदन दी सुई है कोई 4-5 दिन हो गए। अस्सलाम वालेकुम सजनों ते बेलियो मैं उम्मीद करना के सारे दोस्त अहबाब अल्लाह पाक दे फजल ते करम दे नाल हैर हैरियत नाल होंदे। अज दिन ने जी जुम्मे दा ते इस टाइम मैं मौजूद हाँ चौधरी मोहसन साहब दे डेरे ते ते माशाल्लाह मोहसन साहब दे जनाब छा गए ने अज दोस्तों वास्ते 8 कीमती ते अनमोल हीरे लैके आए ने ते इंशाल्लाह सारे जानवरों की तसली कर लैने एक एक करके इन्हां दी कीमत ते इन्हां दी तफसील मालूम कर लैने। अस्सलाम वालेकुम। वालेकुम सलाम जनाब फराज भाई की हाल है? ठीक हो? अल्लाह का शुक्र है सर तुसी सुनाओ ठीक हो? अल्लाह पाक दा बड़ा फजल है एहसान है माशाल्लाह दिन ब दिन जानवरों च इजाफा ही हो रहा है। बस मन लगदा करम जे भरावां दीआं दुआवां ने प्यार करदे ने ठीक है अल्लाह दा करम चल रहा है माशाल्लाह। काफी दोस्त जनाब नु जानदे ने एक दफा फिर अपना ते अपने इलाके दा तारफ करवा दियो। फराज भाई जी इत्थों दा तारफ तब्दील करना है डेरा चौधरी मोहसन साहब दा वल्द फकीर साईं साढ़े वाला साहब ने 40 साल काम किया है वाला ते कीता इज्जत दे नाल माशाल्लाह। तुझे एक दुर्गा ने वीडियो देखी है साडे ना फोन किया पूछा मेरे वाला साहब कोई बचा गया बंदा दस्या मैं उन्होंने बेटा वा माशाल्लाह ਪੁਰਾ ਲੈ ਆਇਆ ਪੁਆ ਉਹਨਾਂ ਭਾਈ ਲੈ ਕੇ ਆਉਦੀ ਪੂਰੀ ਜਸਾਮਤ ਦੱਸੋ ਨਸਲ ਦੀ ਕਿਹੜੀ ਜੀ ਭਾਈ ਫਰਾਜ਼ ਭਾਈ ਨਸਲ ਅੱਜ ਕਿਸੇ ਵੜੇ ਦੀ ਵੀ ਨਹੀਂ ਦੱਸਣੀ ਅੱਛਾ ਭਰਾ ਪਛਾਣਨਗੇ ਖੁਦ ਆਖਣਗੇ ਕਿ ਆ ਨਸਲ ਹੈ ਠੀਕ ਹੈ ਲੋ ਜੀ ਦੋਸਤੋ ਮਾਲ ਨਸਲ ਦੱਸਣੀ ਉਹਨੇ ਕੀ ਮਾਲ ਲੈਣਾ ਹੈ ਕੋ ਮਾਲ ਪਛਾਣਨਗੇ ਤੇ ਭਰਾ ਮਾਲ ਖਰੀਦੇਗਾ ਜੀ ਜੀ ਠੀਕ ਹੈ ਲੋ ਜੀ ਦੋਸਤੋ ਜ਼ਰਾ ਕਰੋ ਨਜ਼ਾਰੇ ਦੇ ਲਿਬਾਸ ਤੇ ਮਾਸ਼ਾਅੱਲਾ ਥਣ ਚੈੱਕ ਕਰੋ ਕਾਲੇ ਸਿਆਹ ਥਣ ਨੇ ਕਰੋ ਸ਼ਰਾਫਤ ਚੈੱਕ ਕਰੋ ਵੈੜੀ ਦੀ ਵੇਖੋ ਥਣ ਮਾਸ਼ਾਅੱਲਾ ਲੋ ਜੀ ਦੋਸਤੋ ਥਣ ਨਹੀਂ ਲੱਗੇ ਹੁੰਦੇ ਵੈੜੀ ਲਾਪਾ ਕੇ ਦੇਖੋ ਜੀ ਜੀ ਤੀਸਰਾ ਸੂਆ ਨੇ ਸੁਣਾ ਤੇ ਕਿੰਨੇ ਦਿਨ ਲੈ ਰਹੀ ਹੈ ਫਰਾਦ ਭਾਈ ਵੈੜੀ ਲੈ ਗਈ 3-4 ਦਿਨ 3-4 ਦਿਨ ਲੈ ਦੀ ਤੂੰ ਸਕਦੀ ਲੈ ਲੈ ਅੱਲਾ ਦੇ ਕੰਮ ਨੇ ਲੇਕਿਨ ਵੈੜੀ 3-4 ਦਿਨ ਅੱਲਾ ਦੇ ਕੰਮ ਨਾਲ ਕੱਢ ਦੀ ਇਹਦੇ ਠੀਕ ਹੈ ਮਾਸ਼ਾਅੱਲਾ ਮੋਹਸਨ ਸਾਹਿਬ ਵੈੜੀ ਨੰਬਰ 1 ਦਾ ਰੇਟ ਕੀ ਜੇ ਵੈੜੀ ਨੰਬਰ ਫਰਾਦ ਭਾਈ ਵੈੜੀ ਦਾ ਮੁੱਲ ਤੇ ਕਰ ਦਿਲ ਕੋ ਨਿਜਾ ਕਰਦਾ ਵੈੜੀ ਦੇ ਦਾਂਗਾ 2 ਲੱਖ ਰੁਪਏ 2 ਲੱਖ ਦੀ ਜੀ ਠੀਕ ਹੈ ਮਾਸ਼ਾਅੱਲਾ ਲੋ ਜੀ ਦੋਸਤੋ ਪਾਰੀ ਕੋ ਇਹਦੇ ਵੈੜੀ 2.5 ਲੱਖ ਮੁੱਲ ਕਰਨ ਵੈੜੀ ਦਾ 2 ਪੱਕੇ ਪੱਕੇ ਮੁੱਲ ਦਾ ਵਜ੍ਹਾ ਸੇ ਕਰ ਰਹੇ ਹਾਂ ਮਾਸ਼ਾਅੱਲਾ ਜੀ ਸੋਹਣੀ ਚੀਜ਼ ਹੈ ਜੀ ਅਗੋ ਲੈ ਕੇ ਆਓ ਜੀ ਭਾਈ ਵੈੜੀ ਨੰਬਰ 2 ਲੈ ਕੇ ਆਓ ਲੋ ਜੀ ਦੋਸਤੋ ਚੈੱਕ ਆ ਮੱਛੀ ਜੀ ਭਾਈ 1 ਮਿੰਟ ਖਲਾਰੋ ਉਹਦੀ ਪੂਰੀ ਜਸਾਮਤ ਪਹਿਲੇ ਚੈੱਕ ਕਰਾ ਲਈਏ ਵੈੜੀ ਦਾ ਕੱਦ ਮਾਸ਼ਾਅੱਲਾ ਕੱਦ ਹਲੋ ਦੋਸਤੋ ਪੂਰੇ ਨਜ਼ਾਰੇ ਕਰੋ ਜੀ ਤੇ ਹੁਸਨ ਵਾਹੋ ਵੈੜੀ ਦਾ ਮਾਸ਼ਾਅੱਲਾ ਜੀ ਤੇ ਇਧਰ ਆਵਾਂ ਪਹਿਲੇ ਆ ਕਿ ਜੀ ਵਾਹੋ ਸਾਰਿਆਂ ਤੋਂ ਕਿੰਨੇ ਦੰਦੇ ਹੈ ਲੋਕੀ ਵੇਖਣ ਮੈਂ ਕਿਉਂ ਦੱਸਾਂ ਅੱਛਾ रौनक लगी है डेरे ते जी भाई इधर लैके आओ जी पहला सुआ सुई इथे खिलारो जी अदी पूरी तुसी भाई इस साइड ते हो मुंडे ते उच्ची उच्ची बैठी जांदी है छोटे इधर होना हुण ऐ लो जी टोरो भाई थोड़ा थोड़ा टोरो बस भी चेक कराइए वैड़ी थोड़ी जी पिछू लगती है कानी है वैड़ी नु वा है अच्छा क्योंकि यार कच्ची सुई है वैड़ी रात दी ठीक है बच्चा की सुई वैड़ी ने बेमुल्ली बच्ची जम छड़ी है माशाल्लाह बच्ची दा वैड़ी ਇਹ ਤਾਂ ਲਾਪਾਕ ਨੇ ਨੂੰ ਕੋਈ ਬਹਾਦ ਲਾਏ ਨੇ ਮਾਨਵ ਸਾਹਿਬ ਦਾ ਕੌਣ ਸੀ ਯਾਰ ਉਹ ਰਾਗਬ ਸਾਹਿਬ ਜਨਾਬ ਬੱਚੀ ਬਹਾਦ ਅੱਛਾ ਰਾਗਬ ਸਾਹਿਬ ਕੌਣ ਸੀ ਹੈ ਕੋਈ ਸੁਭਾਦ ਹੈ ਲਾਪੀ ਬੈਠੀ ਹੈ ਬੱਚੀ ਜੀ ਅੱਛਾ ਬੱਚੀ ਮਾਸ਼ਾਅੱਲਾ ਲੋ ਹਾਂ ਦੋਸਤੋ ਚੈੱਕ ਕਰੋ ਜੀ ਵੈੜੀ ਨੰਬਰ 2 ਦੇ ਪਿੱਛੇ ਬੱਚੀ ਚੈੱਕ ਕਰੋ ਜਿਹਨੇ ਬੱਚੀ ਦਿੱਤੀ ਹੈ ਮੇਰੀ ਬੱਚੀ ਨੇ ਮਾਸ਼ਾਅੱਲਾ ਜੀ ਅੱਲਾ ਦੇ ਫਜ਼ਲ ਜੀ ਭਾਈ ਨੂੰ ਲੈ ਕੇ ਚੱਲੋ ਉਧਰ ਅੱਗੂ ਲੈ ਕੇ ਆਓ ਤੀਸਰੀ ਇਹਦਾ ਥੋੜਾ ਮਜ਼ੀਦ ਤਸੱਲੀ ਕਰਾ ਲਈ ਮੋਹਸਨ ਸਾਹਿਬ ਵੈੜੀ ਨੰਬਰ 2 ਦਾ ਰੇਟ ਭਾਈ ਬੱਚੀ ਦੇ ਦਾਂਗੇ 1,95,000 1,95,000 ਜੀ ਭਾਈ ਅੱਗੂ ਲੈ ਕੇ ਆਓ ਜੀ ਮਾਸ਼ਾਅੱਲਾ ਜੀ ਤੇਰੇ ਤੇ ਪੂਰੀ ਰੌਣਕ ਲੱਗੀ ਅੱਜ ਲੋ ਜੀ ਦੋਸਤੋ ਚੈੱਕ ਕਰੋ ਇੱਥੇ ਪਹਿਲੇ ਖਿਲਾਰ ਨੇ
ਚੈੱਕ ਕਰੋ ਜੀ ਮਾਸ਼ਾਅੱਲਾ ਵੈੜੀ ਨੰਬਰ 3 ਰਾਜ ਭਾਈ ਇੱਕ ਚੀਜ਼ ਵੈੜੀ ਸਰ ਮੈਂ ਦੱਸਾਂ ਕਿ ਬੱਚੀਆਂ ਤਾਂ ਸਾਰੇ ਲੋਕ ਲੈ ਕੇ ਆਉਂਦੇ ਨੇ ਬੱਚੀ ਮੇਰੀ ਇਹ ਦੁੰਦੀ ਲੱਗਣ ਵਾਲੀ ਆ ਵੇਖਦੇ ਪਤੰਦ ਕੱਢ ਦੀ ਵੀ ਠੀਕ ਹੈ ਚਲੋ ਇਹ ਵੇਖੋ ਦੁੰਦੀ ਲੱਗ ਬੱਚੀ ਮੇਰੀ ਖੀਰੀ ਹੈ ਮਾਸ਼ਾਅੱਲਾ ਜੀ ਇਹ ਸੂਈ ਹੈ ਕਿ ਸੂਣ ਵਾਲੀ 4-5 ਦਿਨ ਦੀ ਸੂਈ ਹੈ ਭਾਈ ਇੱਥੇ ਖਿਲਾਰੋ ਲਿਬਾਸ ਵੇਖ ਲੋ ਕਾਲੀ ਮਾਸ਼ਾਅੱਲਾ ਜੀ ਪੂਰੀ ਖੂਬਸੂਰਤ ਚੀਜ਼ ਹੈ ਬੱਚੀ ਨੰਬਰ 3 ਜੀ ਭਾਈ ਟੋਰੋ ਟੋਰ ਸੋ ਗਾ ਯਾਰ ਇਹ ਲੋ ਜੀ ਦੋਸਤੋ ਚੈੱਕ ਕਰੋ ਜੀ ਲਿਬਾਸ ਚੈੱਕ ਕਰੋ ਇਹ ਸ਼ਰਾਫਤ ਬੱਚੀ ਦੇ ਅੰਡੇ ਮਾਸ਼ਾਅੱਲਾ ਜੀ ਇਹ ਸ਼ਰੀਫ ਬੱਚੀਆਂ ਮੈਂ ਅੰਡੇ ਜੇ ਵੇਖ ਕਿਦਨ ਦੀ ਸੂਈ ਹੈ 4-5 ਦਿਨ ਹੋ ਗਏ 4-5 ਦਿਨ ਹਾਂਜੀ ਅਦਰ ਭਾਈ ਲੈ ਕੇ ਆਓ ਜੀ ਪੂਰੀ ਤਸੱਲੀ ਕਰਾਈਏ ਇਹ ਸਾਈਡ ਤੇ ਲੈ ਕੇ ਆਓ ਇਹਦੇ ਜਾਲ ਲਾਈਆਂ ਨਾ ਤੁਸੀਂ ਇਹ ਚੈੱਕ ਕਰੋ ਹਾਂ ਮਾਸ਼ਾਅੱਲਾ 4-5 ਦਿਨ ਹੋ ਗਏ ਨੇ ਤੇ ਕਿੰਨਾ ਦਾ ਸਰ ਬੋਲਾ ਕੱਢਿਆ ਰਾਜ ਭਾਈ ਇਹਦਾ ਬੋਲਾ ਫਿਲਹਾਲ 9 ਕਿਲੋ ਹੋਣਾ ਜੇ 9 ਕਿਲੋ ਜ਼ਿਆਦਾ ਵੀ ਹੋ ਸਕਦਾ ਮੈਂ ਅੱਜ ਮਾਲ ਲੈ ਗਿਆ ਤੇ ਦੱਸਿਆ ਮੈਂ ਉਹਨੇ 12 ਕਿਲੋ ਮੈਂ ਇਹਤਿਆਤਨ 9 ਕਿਲੋ ਪਿਆ ਕਹਿਣਾ 9 ਕਿਲੋ ਦੱਸ ਵੀ ਹੋ ਸਕਦਾ 8 ਵੀ ਹੋ ਸਕਦਾ ਮੈਂ ਇਹਤਿਆਤਨ 9 ਸਿਰ ਦੱਸਣਾ ਕੋਈ ਮੈਨੂੰ ਦੱਸਿਆ ਗਿਆ 12 ਸਿਰ ਠੀਕ ਹੈ ਤੇ ਐਵੇਂ ਮੈਂ ਝੂਠ ਸੱਚ ਪਿਆ ਬੋਲਾਂ ਕਿ ਜੀ ਅੰਜ ਹੀ ਤੇ ਨਾ ਨਾ ਗੱਲ ਸਾਫ ਜੱਥੇ ਹੋਣੀ ਠੀਕ ਹੈ ਇਹ ਚੈੱਕ ਕਰੋ ਜੀ 1 ਮਿੰਟ ਦਾ ਲਿਬਾਸ ਲਿਬਾਸ ਚੈੱਕ ਕਰੋ ਤੇ ਹੁਸਨ ਸ਼ਰਾਫਤ ਬੱਚੀ ਤੇ ਮਾਸ਼ਾਅੱਲਾ ਲੋ ਜੀ ਚੈੱਕ ਕਰੋ ਜੀ ਪੂਰੀ ਸੌ ਸੀਲ ਮੈਂ ਲੈ ਖੀਰੀ ਬੱਚੀ ਦੇ ਮੂੰਹ ਜੇ ਮਾਸ਼ਾਅੱਲਾ ਜੀ ਇੱਕ ਵੈਰੀ ਦੀ ਚਵਾਈ ਵੀ ਤੁਹਾਨੂੰ ਆਹ ਰਾ ਠੀਕ ਹੈ ਜੋ ਤੇ ਚਿੱਟਾ ਵੈਰ ਜੇ ਤੇ ਜਾ ਕੀ ਜਾ ਕੀ ਬੱਚਾ ਜੇ ਕਿਹੜਾ ਬੱਚਾ ਜੀ ਰੱਗ ਭਾਈ ਬੱਚਾ ਵਾ ਰੱਗ ਕੌਣ ਸਾ ਹਲੋ ਜੀ ਇਹ ਬੱਚਾ ਜੀ ਵੈੜੀ ਨੰਬਰ 3 ਇਹ ਨਾੜੂ ਚੈੱਕ 4 ਦਿਨ ਦੀ ਸੂਈ ਹੈ ਬੱਚੀ ਹਲੇ ਠੀਕ ਹੈ ਜੀ ਵੈੜੀ ਨੰਬਰ 3 ਸੀ ਹਾਂ ਜੀ ਠੀਕ ਹੈ ਮਾਸ਼ਾਅੱਲਾ ਜੀ ਭਾਈ ਲੈ ਕੇ ਚਲੋ ਅੱਗੋ 4 ਨੰਬਰ ਵਾਲੀ ਲੈ ਕੇ ਆਓ ਜੀ ਮਾਸ਼ਾਅੱਲਾ ਜੀ ਚੈੱਕ ਕਰੋ ਜੀ ਖੂਬਸੂਰਤ ਚੀਜ਼ ਹੈ ਸੋਹਣੀ ਚੀਜ਼ ਹੈ ਮਾਸ਼ਾਅੱਲਾ ਅਦਾ ਰੇਟ ਕੀ ਹੈ ਸਰ ਬੱਚੀ ਫਰਾਜ਼ ਭਾਈ ਦੇ ਦਾਂਗੇ 1,65,000 ਰੁਪਏ 1,65,000 ਬੱਚੀ ਨੰਬਰ 3 ਸੀ ਇਹਦਾ ਰੇਟ ਹੈ 1,65,000 ਇਹ ਚੈੱਕ ਕਰੋ ਜੀ ਬੱਚੀ ਨੰਬਰ 4 ਅਦਰ ਕਰੋ ਦਾ ਚਿਹਰਾ ਇਹ ਬੱਚੀ ਦਾ ਲਿਬਾਸ ਵਾ ਚੋੜਗਾ ਹੁਸਨ ਵਾ ਬੱਚੀ ਦਾ ਲਿਬਾਸ ਵੇਖ ਲਓ ਮਾਸ਼ਾਅੱਲਾ ਰਾਤ ਦੀ ਬੱਚੀ ਸੂਈ ਤੇ ਕੱਲ ਦੀ ਅੱਛਾ ਕੱਲ ਦੀ 3 ਚਵਾਈਆਂ ਹੋਈਆਂ ਜੀ ਤੇ ਕਿੰਨਵਾ ਸੂਆ ਸੂਈ ਪਹਿਲਾਂ ਬੱਚੀ ਦੋਂਦੀ ਮੂੰਹ ਅੱਛਾ ਚਵਾਈਆਂ ਕਿੰਨੀਆਂ ਕੀਤੀਆਂ ਜੀ ਤੀਸਰੀ ਚਵਾਈ ਅੱਜ ਚੌਥੀ ਚਵਾਈ ਹੁਣ ਸ਼ਾਮੇ ਹੋਣੀ ਉਹਨੇ ਠੀਕ ਹੈ ਜਿਹੜੀਆਂ 3 ਚਵਾਈਆਂ ਕੀਤੀਆਂ ਨੇ ਉਹਨਾਂ ਦੇ ਮੁਤਲਕ ਦੱਸੋ ਤਿੰਨਾਂ ਦੇ ਵਿੱਚੋਂ ਮੈਂ ਕੀਤੀ ਇੱਕ ਅੱਛਾ ਝੂਠ ਵਾਲੀ ਗੱਲ ਕੋਈ ਨਹੀਂ ਜੇ ਦੁੱਧ ਮੈਂ ਅੱਜ ਕੱਢਿਆ ਬੱਚੇ ਨੂੰ ਜਾ ਕੇ 4 ਕਿਲੋ ਇੱਕ ਟਾਈਮ ਦਾ ਮੈਂ ਵੀ ਪਿਆ ਆਖਿਆ ਕਿ 6 ਕਿਲੋ ਕੱਢਿਆ 7 ਕਿਲੋ ਕੱਢਿਆ ਇਹ ਵੇਖੋ ਬੱਚੀ ਦੋ ਦੰਦ ਹੈ ਕਿ ਨਹੀਂ ਸਹੀ ਵਹਿ ਲਈ ਭਰਾਵਾਂ ਤਸੱਲੀ ਹੋ ਗਈ ਦੋਂਦੀ ਬੱਚੀ ਹੈ ਤੇ ਸ਼ਰਾਫਤ ਬੱਚੀ ਤੇ ਅੰਡੇ ਤੇ ਬੱਚੀ ਦੇ ਥਣ ਵਹਾਓ ਕੰਜ ਮੁੱਕੀ ਲਗੇ ਲੋ ਜੀ ਦੋਸਤੋ ਚੈੱਕ ਕਰੋ ਚੱਡਾ ਦੇ ਕੋ ਬੈਠੇ ਦਾ ਕਿੱਥੇ ਜਾਂਦਾ ਬੱਲਾ ਬਾਗ ਟੋਰੋ ਭਾਈ ਇਹਦੇ ਥਣ ਚੈੱਕ ਕਰਾ ਲਈ ਮਾਸ਼ਾਅੱਲਾ ਪਿੱਛੇ ਬੱਚਾ ਸੀ ਮੇਰਾ ਕੋਈ ਵੀ ਗਾਇ ਦੁੱਧ ਥਣਾ ਤੇ ਨਹੀਂ ਆਇਆ ਹੋਏਗਾ ਠੀਕ ਹੈ ਪਿੱਛੇ ਬੱਚਾ ਸੂ ਪਿੱਛੇ ਦੇ ਬੱਚਾ ਠੀਕ ਭਾਈ ਇੱਧਰ ਲੈ ਕੇ ਆਓ ਤੇ ਜਾਲ ਲੈ ਕੇ ਆਓ ਪੂਰੀ ਤਸੱਲੀ ਕਰਾ ਲਈਏ ਬੱਚੀ ਨੰਬਰ 4 ਹੈ ਤੇ ਕੱਲ ਦੀ ਸੂਈ ਹੈ ਜੀ ਕੱਲ ਦੀ ਸੂਈ ਠੀਕ ਹੈ ਰਾਜ ਭਾਈ ਦਿਖਾ ਰਾਗ ਭਾਈ ਦਿਖਾ ਰਾਗ ਭਾਈ ਕੌਣ ਸਾ ਹੈ ਇਹ ਬੱਚੜਾ ਮਾਸ਼ਾਅੱਲਾ ਜੀ ਬੱਚਾ ਵੀ ਸੋਹਣਾ ਹੈ ਇਹ ਚੈੱਕ ਕਰ ਲਓ ਜੀ ਬੱਚੀ ਨੰਬਰ 4 ਤੇ ਇਹਦੇ ਪਿੱਛੇ ਜਾਵੇ ਬੱਚਾ ਜੀ ਭਾਈ ਲੈ ਕੇ ਚਲੋ ਅਦਰ ਆਓ ਮੋਹਸਨ ਸਾਹਿਬ ਬੱਚੀ ਨੰਬਰ 4 ਦਾ ਰੇਟ ਲਾਓ ਰਾਜ ਭਾਈ ਬੱਚੀ ਦੇ ਦਾਂਗੇ 1,90,000 ਰੁਪਏ 1,90,000 ਠੀਕ ਹੈ ਭਾਈ 2 ਲੱਖ ਮੰਗਣਾ ਤੇ ਨਾ 2,10,000 ਮੰਗਣਾ ਠੀਕ ਹੈ ਜੀ 1,90,000 ਠੀਕ ਮਾਸ਼ਾਅੱਲਾ ਬੱਚੀ ਨੰਬਰ 4 ਸੀ ਅਗੂਆ ਚੈੱਕ ਕਰੋ ਜੀ ਵੇਖੋ ਦੋਸਤੋ ਖੂਬਸੂਰਤੀ ਅੱਥੇ ਅੱਥੇ ਖਿਲਾਰੋ ਜੀ ਇਹਦੀ ਖੂਬਸੂਰਤੀ ਚੈੱਕ ਕਰਾਈਏ ਪੂਰੀ ਜਿਸਮ ਦੇ ਚੈੱਕ ਕਲਾਵਾ ਲੋਕ ਕਹਿ ਛੱਡਦੇ ਨੇ ਕਲਾਵਾ ਮਾਸ਼ਾਅੱਲਾ ਜੀ ਕਿੰਨਵਾ ਸੂਆ ਸੂਈ ਮਸਨ ਸਾਹਿਬ ਦੂਸਰਾ ਸੂਆ ਸੂਈ ਦੂਸਰਾ ਸੂਆ ਠੀਕ ਮਾਸ਼ਾਅੱਲਾ ਜੀ ਚੈੱਕ ਕਰੋ ਜੀ ਇੱਥੇ ਖਿਲਾਰੋ ਜੀ ਪੂਰੀ ਜਸਾਮਤ ਦੀ ਚੈੱਕ ਕਰਾਈਏ ਆਹ ਖੂਬਸੂਰਤੀ ਦੀ ਚੈੱਕ ਕਰੋ ਦੂਸਰਾ ਗਾੜੀ ਦਾ ਲਿਬਾਸ ਜਿੰਨਾ ਵੈੜੀ ਅੱਗੂਵੇਂ ਓਨੀ ਵੈੜੀ ਪੂਰਾ ਫੋਟੋ ਵੇਖੋ ਇਧਰ ਪਾਓ ਭਰਾਵਾਂ ਨੂੰ ਇਹ ਵੈੜੀ ਲਾਤੇ ਤੇ ਚੱਡਾ ਵੈੜ ਦਾ ਕਿੰਨਾ ਬਾਹਰ ਪਿਆ ਜਾਂਦਾ ਮਾਸ਼ਾਅੱਲਾ ਜੀ ਮਾਸ਼ਾਅੱਲਾ ਵੈੜੀ ਮੇਰੀ ਨੂੰ ਸੋਜ ਹੋਏ ਮਾਸਾ ਵੀ ਵੈੜੀ ਫਰੀ ਦੇ ਦੇਵਾਂਗਾ ਕੀ ਬਾਤ ਹੈ ਜੀ ਇਹਨਾਂ ਨੂੰ ਬਹੁਤ ਲਾਏ ਨੇ ਬੱਚੇ ਨੂੰ ਮਾਸ਼ਾਅੱਲਾ ਕਿੰਨਾ ਬੋਲਾ ਕੱਢਿਆ ਜਿਹਦਾ ਰਾਜ ਭਾਈ ਇਹ ਵੈੜੀ ਦਾ ਤੋਲਾ ਮੈਂ ਕਹਿਣ ਨੂੰ ਸੋਨਾ ਵੀ ਕਾਵਾਂ 20 ਵੀ ਕਾ ਮੇਰੀ ਕੋ ਗਲਤ ਮੈਂ ਘਾਰੇ ਨਹੀਂ ਕਰੇਗਾ ਮੈਂ ਉਸ ਬਾਅਦ ਉਸ ਚੋਇਆ 7 ਕਿਲੋ ਆਇਆ ਥੱਲੋਂ ਠੀਕ ਹੈ ਕਿ ਚੁਆਈ ਕੀਤੀ ਇੱਕ ਹੀ ਮੈਂ ਕੀਤੀ ਦੋ ਪਿਛੇ ਹੋਈਆਂ ਨੇ ਠੀਕ ਹੈ 7 ਕਿਲੋ ਜਾਨ ਨੂੰ ਛੱਡ ਕੇ ਜੀ ਬੱਚੇ ਨੂੰ ਸਮਝ ਲਓ ਕਿ ਤੁਸੀਂ ਸਾਰੇ 7 ਸਮਝੋ ਬੱਚੇ ਸਮੇਤ ਠੀਕ ਹੈ ਮਾਸ਼ਾਅੱਲਾ ਜੀ ਭਾਈ ਲੈ ਕੇ ਚਲੋ ਜੀ ਇਧਰ ਇਹਦੀ ਪੂਰੀ ਜਸਾਮਤ ਵਜੂਦ ਦਾ ਚੈੱਕ ਕਰਾ ਲਈਏ ਮਾਸ਼ਾਅੱਲਾ ਦੂਸਰਾ ਸੂਆ ਸੀ ਇਹਨਾਂ ਦੇ ਬੱਚੀ ਦੇ ਆਂਦੇ ਨੇ ਕਾਂਗਾ ਬੱਚੀ ਨੰਬਰ 5 ਹੈ ਨਾ ਜੀ ਠੀਕ ਹੈ ਮਾਸ਼ਾਅੱਲਾ ਬੱਚੀ ਨੰਬਰ 5 ਨੰਬਰਾਂ ਦੀ ਗਲਤੀ ਨਾ ਲੱਗ ਜੇ ਨਹੀਂ 5 ਹੀ ਜੇ 5 ਹੀ ਹੈ ਠੀਕ ਹੈ ਪਿੱਛੇ ਜਾ ਕੀ ਸੂ ਇਹ ਬੱਚਾ ਜੰਮਿਆ ਜਾਨੇ ਕੱਲ ਦਾ ਮਾਸ਼ਾਅੱਲਾ ਜੀ ਆ ਚੈੱਕ ਕਰੋ ਜੀ ਸੋਹਣਾ ਬੱਚਾ ਬੱਚੀ ਨੰਬਰ 5 ਦੇ ਪਿੱਛੇ ਬੱਚਾ ਠੀਕ ਹੈ ਮੋਹਸਨ ਸਾਹਿਬ ਵੈੜੀ ਨੰਬਰ 5 ਦਾ ਰੇਟ ਲਾਓ ਜੀ ਵੈੜੀ ਕਿਸੇ ਹੋਣਾ ਵਪਾਰੀ ਕੋਲ ਤੇ ਵੈੜੀ ਦਾ ਮੰਗੇ 3,00,000 ਰੁਪਿਆ ਮੈਂ ਛੋਟੀ ਜੀ ਗੱਲ ਕਰਨੀ ਤੇ ਨਿੱਕੀ ਗੱਲ ਕਰਾਂਗਾ 2,50,000 ਦੀ ਵੈੜੀ ਦੇ 2,50,000 ਠੀਕ ਹੈ ਮਾਸ਼ਾਅੱਲਾ ਜੀ ਸੋਹਣੀ ਚੀਜ਼ ਨਹੀਂ ਹੁੰਦੇ ਵੈੜੀਆਂ ਨੂੰ ਮਾਸ਼ਾਅੱਲਾ ਜੀ ਬੱਚੀ ਨੰਬਰ 5 ਦੇ ਬਹੁਤ ਲਾਏ ਇਨਸਾਨ ਜੇ ਜੋ ਕੋਈ ਨਹੀਂ ਹੈ ਮਾਲ ਤੁਹਾਨੂੰ ਅੱਗੇ ਵੀ ਆਖਿਆ ਮਾਲ ਲੱਭਦਾ ਨਸੀਬ ਨਾਲ ਪੈਸੇ ਨਾਲ ਮਾਲ ਨਹੀਂ ਲੱਭਦਾ ਨਹੀਂ ਮਿਲਦਾ ਜੀ
लो जी चेक करो दोस्तों, वच्छी नंबर 6 अजरा दी सो मैं चेक करो माशाल्लाह कद बहुत अली है पूरे मेरे हल कर अब भाई मौसम साहब नु दबो जी माशाल्लाह डेरे ते काफी ज्यादा दोस्त पहले भाव है दा लो जी दोस्तों चेक करो जी पूरी सिरों जे कद वेख लो मेरे पर अपनी कद जांदा पे लंबी बॉडी किन्नी है सुई है कि सोन वाली है जी जे अनक परसों दी सुई जी पहला सुआ सुई है जी पहला जी माशाल्लाह जी परसों दी मोड़ तो बाहर जांदे ने भैया बॉडी पसमनी है हेलो चेक करो हां दोस्तों जरा आदा चड्डा बॉडी मेरी रख दी जरा अंदर अंदर बाहर नहीं काट मौसम साहब अदर करियो मैं पूरी तसल्ली करा लां दोस्तों ए चेक करो जी दोस्तों माशाल्लाह पहला सुआ सुई है तीन के दिन होए ने नाड़ू बच्चे दे नाल ले बच्ची सी ठीक है जी वो भी चेक कराने आ ते किन्ना सर दूध दे रही है राज भाई दूध दादा मैं 9 किलो ही कहना डरदे आई तो ज्यादा ही होएगा क्योंकि तुम दसा कि माल अज आया है मैं दो चवाए जब तक माल दिया ना करना मैं गारंटी दूध की नहीं दे सकता ठीक है जो दूध मैं दसांगा गारंटी भी होगी गारंटी कोई नहीं ठीक है जो दसांगा 10 किलो मैं चोया 10 किलो थोड़े घर जाके डंगर देगा ठीक है हफ्ते बाद ना दे तो मैं ठेकेदार नहीं ठीक है क्योंकि जो पाने वो लेना है वो लेना है वच्छी नंबर 6 ते 9 किलो जान नु छड़ के लो जी दोस्तों का लिबास चेक कौन सी रग भाई बताओ ये ठीक है लो जी माशाल्लाह वच्छी नंबर 6 है मगर वच्छी है जी मौसम साहब लेके चलो उन्होंने उधर मौसम साहब वच्छी नंबर 6 का रेट लाओ जी भाई 1,75,000 रेट में ठीक है लेके आओ भाई इधर लेके आओ माशाल्लाह पहला सुआ सुना सुना वच्छी चौगी हो गई किन्ने दिन लै रही है राज भाई ने दिन 20-25 कढ़ जाने ने लेकिन कच्ची है ले भाई इधर लै के आओ ले कच्ची है 20-25 दिन लै रही है तो पहला सुआ ने सुना माशाल्लाह राज भाई1,45,000 दोस्त कहंदे ने पहला सुआ या दूसरा ਤੁਸੀਂ ਵਾਹ ਦੋ ਤੁਸੀਂ ਅੱਜ ਆਪਣੀ ਵੀਡੀਓ 'ਚ ਜਿਹੜੀ ਤੀਸਰੇ ਸੂਏ ਵਾਲੀ ਹੈ ਉਹ ਵੀ ਦੱਸੀ ਹੈ ਰਾਜ ਭਾਈ ਜਦ ਝੂਠ ਮਕਸਦ ਨਹੀਂ ਹੈ 40 ਸਾਲ ਤੋਂ ਅੱਲਾ ਦਾ ਫਜ਼ਲਾ ਸਟੇਟ ਤੇ ਚੱਲਦਾ ਪਿਆ ਮਾਸ਼ਾਅੱਲਾ ਅੱਜ 150 ਪਿੰਡ ਹੈ ਕਿਸੇ ਬੱਚੇ ਨੂੰ ਇਹ ਕਿਸੇ ਬੱਚੇ ਦੇ ਨਹੀਂ ਕਿਸੇ ਬਜ਼ੁਰਗ ਨੂੰ ਜਾ ਕੇ ਪੁੱਛ ਲੋਗੇ ਫਕੀਰ ਸਿੰਘ ਗੁਜਰ ਵਪਾਰੀ ਹੋਇਆ ਕੋਈ ਚੱਕਦਾ ਲੋਕ ਤੁਹਾਨੂੰ ਚਾਹ ਵੀ ਪਲਾਣਗੇ ਪਾਣੀ ਵੀ ਪਲਾਣਗੇ ਲਾ ਕੇ ਲੋਕ ਵਪਾਰੀਆਂ ਨੂੰ ਗਾਲਾਂ ਕੱਢਦੇ ਕੰਮ ਨੈਟ ਵਟਸਐਪ ਈਮੋ ਅੱਜ ਸ਼ੁਰੂ ਹੋਇਆ ਸਾਡਾ ਮਾਲ ਅੱਲਾ ਦੇ ਫਜ਼ਲ ਨਾਲ 10 ਸਾਲ ਪਹਿਲੇ ਲੋਕ ਫੋਨ ਤੇ ਬਗੈਰ ਵੇਖਣ ਨੂੰ ਆ ਕੇ ਜਾਂਦਾ ਰਿਹਾ ਮਾਸ਼ਾਅੱਲਾ ਤੱਕ ਮਾਲ ਗਿਆ ਕੰਮ ਕੀਤਾ ਹੈ ਖਰਾ ਦੇ ਇਮਾਨਦਾਰ ਜ਼ਿੰਦਾਬਾਦ ਤੇ ਰਿਜ਼ਕ ਉਹ ਹੈ ਜੋ ਕਿਸਮਤ ਚੋਂ ਲੱਭਣਾ ਹੀ ਲੱਭਣਾ ਜੀ ਜੀ ਝੂਠ ਮਾਰਾਂਗੇ ਤਾਂ ਵੀ ਉਹੀ ਲੱਭਣਾ ਸੱਚ ਬੋਲਾਂਗੇ ਤਾਂ ਵੀ ਉਹੀ ਲੱਭਣਾ ਠੀਕ ਹੈ ਕਿਉਂ ਲਾਲ ਨੂੰ ਆਰਾਮ ਕਰੀਏ ਠੀਕ ਹੈ ਤੀਸਰਾ ਸੂਆ ਸੁਣਿਆ ਕਿੰਨੇ ਦਿਨ ਲੈ ਰਹੀ ਹੈ ਰਾਜ ਭਾਈ ਇਹਨੇ ਮੇਰੇ ਹਾਲੇ 20-25 ਦਿਨ ਲੈ ਜਾਣੇ 20-25 ਦਿਨ ਲੈਣੇ ਨਾਲੇ ਕੱਚੀ ਹੈ ਫੇਰ ਵੀ ਥੋੜਾ ਲਿਬਾਸ ਚੈੱਕ ਕਰਾ ਦਿੰਦੇ ਥਾਂ ਚੈੱਕ ਲਿਬਾਸ ਬੜਾ ਕਰੇਗੀ ਦੋ ਦੋ ਪੂਰੀ ਮਹਿਰ ਜਿਹਾ ਵੀ ਵੜ ਗਿਆ ਵੇਖ ਦਿਓ ਕੋਈ ਇਨਸ਼ਾਅੱਲਾ ਪੂਰਾ ਫੋਟੋ ਪਿਛਾ ਚੱਡਾ ਕੱਢੇ ਮਾਸ਼ਾਅੱਲਾ ਅਦਰ ਲੈ ਕੇ ਆਓ ਭਾਈ ਇਧਰ ਇਸ ਸਾਈਡ ਤੇ ਲੈ ਕੇ ਆਓ ਮੌਸਮ ਸਾਹਿਬ ਦਾ ਰੇਟ ਲਾਓ ਜੀ ਰਾਜ ਭਾਈ ਵੜੇ ਦੇ ਲਾਗੇ 1,75,000 ਤੇ 1,75,000 ਸਾਹਮਣੇ ਆਓ ਸਰ ਹੋਰ ਦੇਖਣ ਵਾਲੇ ਵਾਸਤੇ ਮਨਾਜ਼ਰ ਵੇਖਣ ਵਾਲੇ ਵਾਸਤੇ ਭਰਾਵਾਂ ਸਲਾਮ ਮੇਰੇ ਜਿਹੜੇ ਪਿਆਰ ਕਰ ਦੇਣ ਵਾਲੇ ਦੀ ਮਿਹਰਬਾਨੀ ਤੇ ਕਮੈਂਟ ਆਪਣਾ ਲਾਜ਼ਮੀ ਕਰਿਆ ਕਰੋ ਜੋ ਵੀ ਤੁਹਾਨੂੰ ਅੱਛਾ ਲੱਗੇ ਮਾਲ ਜਾਂ ਬੁਰਾ ਲੱਗੇ ਤੁਹਾਡੀ ਇੱਕ ਰਾਏ ਦਾ ਇਤਰਾਮ ਹੈ ਜਰਾ ਸਾਡੀ ਵੀ ਰਹਿਨਮਾਈ ਹੋ ਜਾਂਦੀ ਹੈ ਕਿ ਕਿਹੜੀ ਨਸਲ ਹੈ ਬੜੇ ਬੜੇ ਛਕਣਾ ਵੀ ਵੇਖਣ ਨੂੰ ਮਿਲਦੇ ਨੇ ਤੇ ਭਰਾਵਾਂ ਦੀ ਮੇਰੇ ਬਣ ਦੇ ਇੱਕ ਪੈਗਾਮ ਹੋ ਰਿਹਾ ਕਿ ਜੀ ਕਿਸਮਤ ਤੋਂ ਜ਼ਿਆਦਾ ਨਹੀਂ ਤੇ ਵਕਤ ਤੇ ਪੈਦੇ ਨੇ ਜੋ ਮਿਲਣਾ ਨਸੀਬ ਦਾ ਮਿਲਣਾ ਹੀ ਮਿਲਣਾ ਇਨਸ਼ਾਅੱਲਾ ਜ਼ਿੰਦਾਬਾਦ ਜੀ ਬਹੁਤ ਸ਼ੁਕਰੀਆ ਮੌਸਮ ਸਾਹਿਬ ਅੱਲਾਹ ਹਾਫਿਜ਼